हाँ जी वीर, मेरे वालों ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਗੱਲ ਕਰਦੇ ਹਾਂ ਵੀਰੇ ਆਪਾਂ ਏਸੀ ਟਰੈਕਟਰ ਜੋ ਕਿ ਹੈਗਾ ਪੰਜਾਬ ਨੰਬਰ ਹੈ ਤੇ ਪਾਵਰ ਸਟੀਅਰਿੰਗ ਦੇ ਵਿੱਚ ਹੈ ਏਸੀ 450। ਤੁਸੀਂ ਸਾਈਡ ਦੇ ਉੱਤੇ ਫੋਟੋਆਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਕੰਡੀਸ਼ਨ ਦੇ ਵਿੱਚ ਸਾਫ਼ ਖੜਾ ਹੈਗਾ ਟਰੈਕਟਰ। टायर ਜਿਹੜੇ ਨੇ ਉਹ ਵੀ ਬਹੁਤ ਵਧੀਆ ਪਏ ਨੇ, ਚਾਰੋਂ टायर ਹੀ ਨਵੇਂ ਵਰਗੇ ਨੇ, ਨਵੀਂ ਹੈ ਸਮਝ ਲਓ ਵੀ 80 ਕੁ ਪੈਸੇ टायर ਹੋਣਗੇ ਲਗਭਗ। ਬਾਕੀ ਤੁਸੀਂ ਕੰਟੈਕਟ ਕਰ ਸਕਦੇ ਹੋ, ਵੀਰ ਦਾ ਨੰਬਰ ਮੈਂ ਦੇ ਦਿੰਦਾ। ਤੇ ਸਭ ਤੋਂ ਪਹਿਲਾਂ ਤੁਸੀਂ ਮੇਰਾ ਨੰਬਰ ਨੋਟ ਕਰੋ ਜੀ 6284 65540। ਜੇ ਤੁਸੀਂ 2 ਮਿੰਟਾਂ ਦੀ ਵੀਡੀਓ ਬਣਾ ਕੇ ਭੇਜ ਸਕਦੇ ਆਪਾਂ ਤੁਹਾਡੇ ਟਰੈਕਟਰ ਦੀ ਐਡ ਲਗਾ ਦਾਂਗੇ, ਜੋ ਕਿ ਬਿਲਕੁਲ ਦੇ ਵਿੱਚ ਫ੍ਰੀ ਹੈ। ਤੇ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਠੀਕ ਹੈ ਜੀ, ਤਾਂ ਕਿ ਕਿਸੇ ਦਾ ਕੋਈ ਫਾਇਦਾ ਹੋ ਜੇ। ਤੇ ਏਸੀ ਟਰੈਕਟਰ 450 2012 ਮਾਡਲ ਹੈ ਤੇ ਫੁੱਲ ਓਕੇ ਇੰਜਨ ਤੇ PV 13 ਨੰਬਰ ਹੈ ਟਰੈਕਟਰ ਦਾ, ਪੰਜਾਬ ਨੰਬਰ। ਜਿਹੜਾ ਵੀਰ ਨੇ ਪ੍ਰਾਈਜ਼ ਮੰਗੇਗਾ 2,65,000 ਵੀਰ ਨੇ ਪ੍ਰਾਈਜ਼ ਮੰਗਿਆ, ਠੀਕ ਹੈ ਜੀ। ਤੇ ਵੀਰ ਦਾ ਨੰਬਰ ਹੈਗਾ ਜੀ 97812 17478। ਦੁਬਾਰਾ ਨੋਟ ਕਰ ਸਕਦੇ ਹੋ ਤੁਸੀਂ ਨੰਬਰ, ਜਾਂ ਪੌਜ਼ ਕਰਕੇ ਵੀਡੀਓ ਤੁਸੀਂ ਨੰਬਰ ਲੈ ਕੇ ਵੀਰ ਦਾ ਕੰਟੈਕਟ ਤੁਸੀਂ ਕਰ ਸਕਦੇ ਹੋ। ਤੇ ਵੀਰ ਦਾ ਨੰਬਰ ਹੈਗਾ 97812 17478। ਤੁਸੀਂ ਉਹਨਾਂ ਨਾਲ ਕੰਟੈਕਟ ਕਰਕੇ ਟਰੈਕਟਰ ਦੀ ਕੋਈ ਵੀ ਜਿਹੜੀ ਬਣਦੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਤੇ ਪੰਜਾਬ ਨੰਬਰ ਦਾ ਟਰੈਕਟਰ ਬਹੁਤ ਸੋਹਣਾ ਕੰਡੀਸ਼ਨ ਦੇ ਵਿੱਚ ਹੈ, 450 DI ਪਾਵਰ ਸਟੀਅਰਿੰਗ ਦੇ ਵਿੱਚ 12 ਮਾਡਲ ਹੈ, ਠੀਕ ਹੈ ਜੀ। ਤੇ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਧੰਨਵਾਦ ਜੀ ਵੀਡੀਓ ਦੇਖਣ ਲਈ।